साडा चैनल देखने वाले सारे दर्शकों मेरे वालों गुरप्रीत सिंह भुल्लर वालों प्यार भरी सत श्री अकाल। असी पहुँचे हाँ अज पिंड जीरा शहर के पिंड चूचक विंड दे विच जिथे भैणा वालों इकट्ठा हो के सौन के महीने के जिहड़ा तियां का त्यौहार मनाया जाता है पिछोकड़। अज तो दसां बारह साल पहला यह त्यौहार बड़ी खुशी के नाल मनाया जाता है, पर जिमें डीजियां दे सिस्टम चल पाए स्टेजां चल पईआं यह त्यौहार दिनों दिन खत्म हुंदा हो गया। पर इत्थों दीआं भैणां ने रल के लागे लागे दे जिन्ने भी बच्चे ने बजुर्ग ने उन्होंने रल के चूचक विंड स्कूल दे विच तियां दा त्यौहार मनाउण दा प्रबंध कीता। ते साडे नाल भैणां मौजूद आ, उह इहनां नाल गल्लबात करदे आं। साडे नाल रमनदीप कौर मरखाई जी मौजूद ने, जो तुहानूं पता वा कि समाज सेवा च वी काम करदे ने, ते इहनां ने सारियां भैणां नूं इकट्ठा करके इत्थे तियां दा त्यौहार मनाउण दा प्रबंध कीता है। ते आओ गल्लबात करदे आं जी। भैण जी, जिहड़ा इह तियां दा त्यौहार सौन दे महीने च मनाया जांदा सी अज तों 10 12 साल पहला, ये जिवें जिवें मतलब डीजे चल पाए कोई प्रोग्राम मेलियां स्टेजां ते खत्म हुंदा गया, हुण तुसीं की कहना चाहोगे जिहड़ा अज प्रोग्राम इत्थे मना रहे हो? सारियां तों पहलां तां इह चैनल देखण वाले मेरे सारे वीरां भरावां भैणां नूं मेरे वल्लों यानी कि रमनदीप कौर वल्लों प्यार भरी सति श्री अकाल जी। बिल्कुल सही कहा गुरप्रीत वीर जी, तुसीं इह जिहड़ा त्यौहार आ लोप हुंदा जा रिहा सी, इह त्यौहार नहीं, चाहे विसाखी का त्यौहार हो जाए चाहे लोहड़ी दिवाली हो जाए, असी उन्होंने एक जिहड़ा डीजे दे नाल जोड़ता, असी उन्होंने एक म्यूजिक दे नाल जोड़ दिता। पर साड़ी ये कोशिश सी हमेशा वास्ते 2016 तो मैं एक आवाज़ उठाई सी कि नशे आ जिहड़े उन्होंने खत्म करो ते सभ्याचार नूं मुड़ सुरजीत करो। जे असी सभ्याचार नूं सुरजीत करना ते नैचुरली सानूं ग्राउंड लैवल तो दोबारा उठना पवेगा। तो सो एक साड़ी निक्की जी कोशिश सी, मन दे विच एक चाहत सी कि असी तियां दे त्यौहार तो शुरू करिए, क्योंकि तियां दा त्यौहार है जिहड़ा इह हर उस औरत दे नाल जुड़िया। आम ही आपां पता कि औरत दे जिहड़े 16 शिंगार हुंदे, औरत नूं बड़ी खुशी मिलदी है उह शिंगार करके नवें नवें कपड़े पाउणे, गहने गट्टे पाउणे। ते अज मैं तुहानूं दसदी आं वी मैनूं खुद नूं नहीं सी पता, अज मैनूं बड़ी खुशी होई है कि मेरे बचपन की सहेली जिहड़ी कि असी इसे स्कूल दे विच कट्ठियां पढ़ियां सी, ते अज तियां दे त्यौहार ने मुड़ सानूं दोबारा मिलाया। आस नहीं सी कदे असी दोबारा जिंदगी दे विच मिलांगा, पर मैं यही चीज़ कहनी है कि हर पिंड दे विच ये चीज़ होनी चाहीदी आ। अज असी इकट्ठियां होईआं, अज देखो बजुर्ग औरतां मैं देखियां बड़ियां खुभ के भावुक हो के गल्लां कर रहीआं सीआं, कह रहीआं सी बड़े चिर बाद आपां मिलीआं, आह गल कीती। नैचुरली कि असी इन्नियां क बंदिशां दे विच बज गए हाँ, इन्ना क असी रिश्ते नात्या तो दूर जा चुके हाँ। असी जे साडी गुआंढ दे नाल लड़ाई होई, असी आपदी बच्ची नूं कहिंदे गुआंढियां दे घरे नहीं जाणा, मैं उहदे नाल लड़िया होया। पर एक दिन उह वी सीगा जदों मापे कहिंदे सी पुत असी सदा लड़े नहीं रहना, सदा बोलदे नहीं रहना, धीआं सब दीआं सांझीआं हुंदीआं। अज असी उस चीज़ नूं एक मुठ करन दी कोशिश कीती आ वी उह जिहड़ियां धीआं भैणां भूआ मासी चाची मामी ताई आ जो हर रिश्ता इत्थे मौजूद आ, ते सो मैं कहिंदी हर पिंड नूं इस तरहां दे त्यौहार करवाउणे चाहीदे। हाँ भैन जी, जिहड़ी सौन महीने दे तियां दे त्यौहार ते कोई बोली नाल वधिया जी बोली होवे उह सानूं सुनाई जावे। सौ चंद चढ़ गया तियां दे दिन नेड़े, कल्ली माए छोटे वीर नूं चंद चढ़ गया तियां दिन नेड़े, कल्ली माए छोटे वीर नूं चंद चढ़ गया तियां नेड़े, कल्ली माए छोटे वीर नूं। सौन महीने मीना पैंदा, सौन महीने मीना पैंदा, सुक्कियां वगण जमीना वे नीरा खाका बलद हार गे, नीरा खाका बलद हार गे, बल्ले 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 गबरू गज गे फीमन तेरी बैठकने, पटिया कबूतर चीनन तेरी ने, पटिया कबूतर चीना तेरी बैठकने, पटिया कबूतर चीना। सौन दे महीने मंजा डाइए नावे जोड़ के, वगण गे परनाले ले जू पानी रोड़ के, वगण गे परनाले ले जू पानी रोड़ के। सौन दा महीना मुंडा फिरे गड्डी जोड़ के, नहींयो जाना वे ले जा गड्डी मोड़ के, नहींयो जाना वे ले जा खाली गड्डी मोड़ के। ਤੁਸੀਂ ਵੇਖ ਰਹੇ ਹੋ ਤਸਵੀਰਾਂ, ਨਿੱਕੇ ਨਿੱਕੇ ਬੱਚੇ ਜਿਹੜੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਵਿਖਾਉਣ ਕਿ ਇਸ ਪ੍ਰੋਗਰਾਮ ਦੇ ਵਿੱਚ ਆਏ ਹੋਏ ਆ, ਅਤੇ ਆਓ ਤੁਹਾਡੀ ਬੱਚਿਆਂ ਨਾਲ ਗੱਲਬਾਤ ਕਰਾਉਂਦੇ ਹਾਂ। ਤੁਸੀਂ ਇੱਥੇ ਆਏ ਹੋ ਤੀਆਂ ਦੇ ਤਿਉਹਾਰ ਦੇ ਵਿੱਚ, ਮਾਤਾ ਵੀ ਆਈਆਂ, ਬਜ਼ੁਰਗ ਬੱਚੇ ਵੀ ਆਏ ਹੋ, ਕੀ ਕਹਿਣਾ ਚਾਹੋਗੇ? ਇੱਥੇ ਸਾਰੀਆਂ ਬਚਪਨ ਦੀਆਂ ਫਰੈਂਡਸ, ਸਾਰੇ ਪਿਛਲੀਆਂ ਯਾਦਾਂ ਸਾਰੇ, ਨਾਲੇ ਆਪਣਾ ਸਕੂਲ ਵੇਖਣ ਨੂੰ ਮਿਲਿਆ, ਨਾਲੇ ਜਿਹੜੇ ਬਜ਼ੁਰਗ ਸੀਗੇ ਉਹ ਮਿਲ ਜੁਲ ਕੇ ਕਿੰਨੇ ਖੁਸ਼ ਹੋਏ। ਇਸ ਲਈ ਇਹ ਹਰੇਕ ਪਿੰਡ 'ਚ ਹੋਣਾ ਚਾਹੀਦਾ।
साडे नाल होर भी बच्चे मौजूद आ। तुसीं इत्थे त्यौहार वेखण वास्ते आए हो, तुहानूं किन्नी कु खुशी महसूस हुंदी? ਪਹਿਲਾਂ ਤਾਂ ਸਾਰਿਆਂ ਨੂੰ ਟੀ ਵੀ ਚੈਨਲ ਦੇਖ ਰਹੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਕਿ ਇਹ ਗੱਲ ਕੀਤੀ ਗਈ ਹੈ, ਇਹਦੇ ਵਿੱਚ ਜੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਤੀਆਂ ਵੇਖਣ ਆਏ, ਬਾਕੀ ਆਪੋ ਆਪਣੀ ਫਰੈਂਡਸ ਇਕੱਠੀਆਂ ਹੁੰਦੀਆਂ ਨੇ, ਆਪੋ ਆਪਣੇ ਦੀਆਂ ਗੱਲਾਂ ਰਿਲੇਟਡ ਸਾਂਝੀਆਂ ਕਰਦੀਆਂ ਨੇ। ਸਾਡੇ ਨਾਲ ਮਾਤਾ ਵੀ ਮੌਜੂਦ ਨੇ ਜੋ ਕਿ ਇਹਨਾਂ ਦੀ ਉਮਰ ਨਾ ਵੇਖ ਚੁੱਕੇ ਨੇ, ਤੀਆਂ ਦਾ ਤਿਉਹਾਰ ਮਨਾ ਚੁੱਕੇ ਨੇ। ਜੋ ਆਉਣ ਵਾਲੀ ਪੀੜ੍ਹੀ ਆ ਹਜੇ ਉਹ ਵੇਖ ਰਹੀ ਆ, ਕਿਉਂਕਿ ਤੀਆਂ ਦੇ ਧਿਆਨ 10-12 ਸਾਲ ਤੋਂ ਖਤਮ ਹੋ ਚੁੱਕੇ ਆ। ਮਾਤਾ ਜੀ, ਜਦੋਂ ਤੁਹਾਡੀ ਉਮਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਅਤੇ ਕਿੰਨਿਆਂ ਕੁ ਪਿੰਡਾਂ ਦੇ ਲੋਕ ਇਕੱਠੇ ਹੁੰਦੇ ਉਹਦੇ? ਉਦੋਂ ਜਦੋਂ ਤੀਆਂ ਸਾਡੇ ਟਾਈਮ ਦੇ ਵਿੱਚ ਮਨਾਈਆਂ ਜਾਂਦੀਆਂ ਸੀਗੀਆਂ ਅਤੇ ਕੁੜੀਆਂ ਨੂੰ ਇੰਨੀ ਖੁਸ਼ੀ ਹੁੰਦੀ ਸੀ ਕਿ ਉਹਨਾਂ ਨੇ ਦੁਪਹਿਰੇ ਹੀ ਆਪਦਾ ਕੰਮ ਨਿਬੇੜ ਕੇ ਅਤੇ ਤੀਆਂ ਦੇ ਚਲੇ ਜਾਣਾ। ਸ਼ਾਮ ਨੂੰ 5-6 ਵਜੇ ਤੱਕ ਕੁੜੀਆਂ ਨੇ ਤੀਆਂ ਲਾਉਣੀਆਂ, ਪੀਂਘਾਂ ਪਾਉਣੀਆਂ, ਇੰਨੀ ਬੱਚਿਆਂ ਨੂੰ ਖੁਸ਼ੀ ਹੁੰਦੀ ਸੀਗੀ। ਹੁਣ ਅੱਜ ਕੱਲ੍ਹ ਬੱਚੇ ਮੋਬਾਈਲਾਂ 'ਤੇ ਜ਼ਿਆਦਾ ਹੋ ਗਏ, ਇਹ ਨਹੀਂ। ਇਸੇ ਕਰਕੇ ਅਸੀਂ ਆਖਿਆ ਵੀ ਸੱਭਿਆਚਾਰ ਦਾ ਕੰਮ ਆਪਾਂ ਸ਼ੁਰੂ ਕਰੀਏ, ਬੱਚਿਆਂ ਨੂੰ ਪਤਾ ਲੱਗੇ। ਸਾਡਾ ਪਹਿਲੀ ਸਾਉਣ ਤੋਂ ਇਹ ਸ਼ੁਰੂ ਹੋਇਆ ਅਤੇ ਪਰ ਸਾਰਾ ਮਹੀਨਾ ਹੀ ਅਸੀਂ ਸਾਉਣ ਦਾ ਲਾਵਾਂਗੇ। ਪਹਿਲਾਂ ਕਹਿੰਦੇ ਹੁੰਦੇ ਸੀ ਤੀਜਦਿਆਂ ਹੁੰਦੀਆਂ ਸੀਗੀਆਂ ਅਤੇ ਰੱਖੜੀ ਵਾਲੇ ਦਿਨ ਇਹਦੀ ਵੱਲੋਂ ਪੈ ਜਾਂਦੀ ਸੀਗੀ, ਪਰ ਅਸੀਂ ਇਸ ਦੀ ਸਾਰਾ ਮਹੀਨਾ ਸਾਉਣ ਦਾ ਤੀਆਂ ਰੱਖਾਂਗੇ। ਪਿੰਡਾਂ ਦੇ ਵਿੱਚ ਕੋਈ ਪਾਰਟੀਆਂ ਬਾਜ਼ੀਆਂ ਵੀ ਹੁੰਦੀਆਂ, ਪਰ ਤੁਹਾਡੇ ਪਿੰਡ 'ਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ? ਸਾਡੇ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਇਹੋ ਜਿਹੀ ਹੈਗੀ। ਸਾਰਿਆਂ ਨੂੰ ਇਸ ਤਰ੍ਹਾਂ ਹੈਗਾ, ਮਿਲ ਜੁਲ ਕੇ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਆਉਂਦੀਆਂ, ਕੁੜੀਆਂ ਵੀ ਆਉਂਦੀਆਂ, ਘਰ ਦੀਆਂ ਜੋ ਔਰਤਾਂ ਸਾਡੇ ਵਰਗੀਆਂ ਵੀ ਆ, ਜਾ ਕੇ ਭਾਵੇਂ ਕੁਰਸੀਆਂ 'ਤੇ ਬੈਠ ਜਾਂਦੀਆਂ ਅਤੇ ਪਰ ਸਾਰੇ ਉੱਥੇ ਪਹੁੰਚਦੀਆਂ। ਸਾਡੇ ਨਾਲ ਹੋਰ ਮਾਤਾ ਜੀ ਮੌਜੂਦ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੁੰਦੀ ਤੁਸੀਂ ਇੱਥੇ? ਵਧੀਆ ਲੱਗਦਾ ਵੀ ਜੀ, ਇੱਥੇ ਵਧੀਆ ਲੱਗਿਆ ਸਾਨੂੰ, ਅੱਜ ਤਾਂ ਮਾਹੌਲ ਪੁਰਾਣਾ ਜਿਹਾ ਵੇਖ ਕੇ ਬਹੁਤ ਸੋਹਣਾ ਲੱਗਿਆ ਨਾ ਕੇ। ਸਾਡੇ ਨਾਲ ਭੈਣ ਮੌਜੂਦ ਆ ਜਿਹੜੀ ਇੱਥੇ ਮੇਲਾ ਦੇਖਣ ਵਾਸਤੇ, ਤੀਆਂ ਦਾ ਤਿਉਹਾਰ ਵੇਖਣ ਵਾਸਤੇ ਆਈ ਆ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਇੱਥੇ ਆਏ ਹੋ, ਕਿੰਨੀ ਖੁਸ਼ੀ ਮਹਿਸੂਸ ਕਰ? ਪਹਿਲਾਂ ਤਾਂ ਸਭ ਨੂੰ ਤੀਆਂ ਵਾਸਤੇ ਵੀ ਵਧਾਈਆਂ, ਕਿਉਂਕਿ ਆਪਣਾ ਇਹ ਜਿਹੜਾ ਅਲੋਪ ਹੋ ਰਿਹਾ ਤਿਉਹਾਰ ਆ, ਠੀਕ ਹੈ। ਅਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਦੂਰ ਤੋਂ, ਯਾਨੀ ਕਿ 2 ਘੰਟਿਆਂ ਦਾ ਸਫ਼ਰ ਕਰਕੇ ਸਪੈਸ਼ਲ ਇੱਥੇ ਆਈ ਹਾਂ ਤਾਂ ਕਿ ਜਿਹੜਾ ਅਲੋਪ ਹੋ ਰਿਹਾ ਆਪਣਾ ਜਿਹੜਾ ਕਲਚਰ ਆ, ਮੈਂ ਉਹਦੇ ਬਾਰੇ ਕੁਝ ਸਿੱਖਾਂ। ਕਿਉਂਕਿ ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਉੱਥੇ ਜ਼ਿਆਦਾਤਰ ਇਹਨਾਂ ਚੀਜ਼ਾਂ ਦਾ ਹੁੰਦਾ ਨਹੀਂ ਜ਼ਿਕਰ, ਕਿ ਇਹ ਚੀਜ਼ ਵੀ ਹੁੰਦੀ ਆ ਆਪਣੇ ਕਲਚਰ 'ਚ, ਯਾਨੀ ਕਿ ਸੱਗੀ ਫੁੱਲ ਅਤੇ ਲੋਟਣ ਵਗੈਰਾ, ਇਹਨਾਂ ਦੀਆਂ ਗੱਲਾਂ ਹੁੰਦੀਆਂ ਹੀ ਨਹੀਂ, ਤਾਂ ਫਿਰ ਇੱਦਾਂ ਦੇ ਤਿਉਹਾਰ ਕਿਉਂ ਹੋਣਗੇ? ਅਤੇ ਮੈਨੂੰ ਪਤਾ ਵੀ ਨਹੀਂ ਸੀ ਵੀ ਇੰਨਾ ਕੁਛ ਹੁੰਦਾ ਹੈ, ਇਕੱਠੇ ਹੋ ਕੇ ਗਿੱਧਾ ਪਾਇਆ ਜਾਂਦਾ ਹੈ। ਹਾਂ, ਸਕੂਲ ਫੰਕਸ਼ਨਸ ਦੇ ਵਿੱਚ ਕਦੇ ਕਦੇ ਦੇਖਣ ਨੂੰ ਮਿਲਦਾ ਸੀ, ਪਰ ਇੰਨਾ ਇਕੱਠ ਅਤੇ ਇੰਨੀ ਇਕਾਗਰਤਾ ਘੱਟ ਦੇਖਣ ਨੂੰ ਮਿਲਦੀ ਆ। ਅੱਜ ਸਪੈਸ਼ਲ ਮੈਂ ਆਪਦੀ ਮਾਸੀ ਜੀ ਦੇ ਪਿੰਡ ਆਈ ਹੋਈ ਹਾਂ, ਤਾਂ ਜੋ ਮੈਂ ਇਹ ਸਾਰੇ ਜਿਹੜੇ ਆ ਤਿਉਹਾਰ ਨੂੰ ਦੇਖਾਂ, ਅੱਗੇ ਜਾ ਕੇ ਮੈਂ ਆਪਦੇ ਫਰੈਂਡਸ ਨੂੰ ਵੀ ਦੱਸ ਸਕਾਂ ਵੀ ਹਾਂ ਮੈਂ ਅੱਜ ਇੱਥੇ ਗਈ ਸੀ ਅਤੇ ਮੈਂ ਕੁਝ ਸਿੱਖਿਆ ਏ। ਇੱਥੇ ਆ ਕੇ ਮੈਨੂੰ ਇੰਨਾ ਕੁਛ ਪਤਾ ਲੱਗਿਆ ਕਿ ਜਿਹੜੇ ਰਹਿ ਰਹੀਆਂ ਘਰ ਦੇ ਵਿੱਚ ਬੰਨੀਆਂ ਹੋਈਆਂ ਔਰਤਾਂ, ਉਹ ਬਾਹਰ ਆ ਕੇ ਆਪਣੇ ਆਪ ਨੂੰ ਕਿੰਨਾ ਟੈਲੈਂਟ ਨੂੰ ਆਪਦੇ ਨੂੰ ਨਿਖਾਰ ਸਕਦੀਆਂ ਨੇ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਪੰਚਾਇਤ ਸ਼ੂਸ਼ਕ ਨਗਰ ਨਿਵਾਸੀ ਅਤੇ ਸਮੂਹ ਨਗਰ ਦੀਆਂ ਬਹੁ ਬੇਟੀਆਂ ਧੀਆਂ ਭੈਣਾਂ ਜਿਨ੍ਹਾਂ ਨੇ ਅੱਜ ਬਹੁਤ ਵਧੀਆ ਸੱਭਿਆਚਾਰਕ ਮੇਲਾ ਜਿਹੜਾ ਤੀਆਂ ਦਾ ਮਨਾਇਆ ਹੈ। ਇਹ ਸਾਡੇ ਪਿੰਡ ਮਨਾਉਣ ਦਾ ਪ੍ਰੋਗਰਾਮ ਸੀ, ਪਰ ਇਸ ਪਿੰਡ 'ਚ ਤੀਆਂ ਲੱਗਦੀਆਂ ਹੋਣ ਕਾਰਨ ਇਹਨਾਂ ਦੇ ਪਿੰਡ ਦੇ ਸੱਦੇ 'ਤੇ ਅਸੀਂ ਅੱਜ ਤੁਹਾਨੂੰ ਵੀ ਇੱਥੇ ਸੱਦਿਆ ਅਤੇ ਅਸੀਂ ਵੀ ਇੱਥੇ ਖੁਦ ਹਾਜ਼ਰ ਹੋਏ ਹਾਂ। ਜਦੋਂ ਵੀ ਕਿਸੇ ਪਿੰਡ ਦੀ ਡਿਵੈਲਪਮੈਂਟ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਸ ਪਿੰਡ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ। ਦਾਸ ਇਹ ਫਖਰ ਮਹਿਸੂਸ ਕਰਦਾ ਕਿ 1985 ਦੇ ਇਲੈਕਸ਼ਨ ਹੋਏ, ਮੈਂ 1975 ਤੋਂ ਪੋਲੀਟੀਸ਼ਨ ਹਾਂ। ਦੋਵਾਂ ਪਿੰਡਾਂ ਦੇ ਵਿੱਚ ਬਹੁਤ ਮਿਹਨਤ ਕੀਤੀ, ਸ਼ੂਸ਼ਕ ਅਤੇ ਮਰੂੜ ਦੇ ਵਿੱਚ, ਜਿੱਥੋਂ ਬਹੁਤ ਜ਼ਿਆਦਾ ਤਕਰੀਬਨ 80% ਵੋਟ ਪਈ ਅਤੇ ਸਭ ਤੋਂ ਪਹਿਲਾ ਇਨਾਮ ਇਸ ਪਿੰਡ ਨੂੰ ਮਿਡਲ ਸਕੂਲ ਦਾ ਦਿੱਤਾ। ਸਰਦਾਰ ਮਹਿਤਾਬ ਸਿੰਘ SDM ਸਾਹਿਬ ਅਤੇ ਦਾਸ ਇਸ ਪਿੰਡ ਮਿਡਲ ਸਕੂਲ ਦਾ ਉਦਘਾਟਨ ਕਰਨ ਆਏ ਸੀ। ਅਤੇ ਉਸ ਤੋਂ ਬਾਅਦ ਜਦੋਂ ਮਿਡਲ ਸਕੂਲ ਦੇ ਵਿੱਚ ਬੱਚਿਆਂ ਨੇ ਵਿੱਦਿਆ ਹਾਸਲ ਕੀਤੀ ਤਾਂ ਅੱਜ ਇਸ ਮੁਕਾਮ 'ਤੇ ਪਹੁੰਚੇ ਹੈ ਕਿ ਸੀਨੀਅਰ ਸੈਕੰਡਰੀ ਸਕੂਲ ਬਣਿਆ। ਇਹ ਸਾਰਾ ਪਿੰਡ ਵਧਾਈ ਦਾ ਪਾਤਰ ਹੈ। ਇਹਨਾਂ ਪਿੰਡ ਵਾਸੀਆਂ ਤੋਂ ਸਾਨੂੰ ਦੂਸਰੇ ਪਿੰਡਾਂ ਨੂੰ ਵੀ ਸਬਕ ਲੈਣਾ ਚਾਹੀਦਾ ਤਾਂ ਕਿ ਬੱਚੇ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਸਵਾਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।